गुड मॉर्निंग डियर स्टूडेंट्स, बेटा ताडे जुलाई दे जेडे विच तुहाडे बाई मंथली टेस्ट होन जा रहे है, 10th दे और 6th दे, 7th दे, 8th दे। तो बीइंग अ टीचर साडी ड्यूटी है तुहानू सिलेबस दे नाल जानू कराना, उस सिलेबस नू रिवाइज कराना बेटा। तो मैं अज कुछ इसे ही क्राइटेरिया नू लैके आई हाँ। आपां ये दो चार दिन जिहड़े भी साढ़े को पेपर च पए ने वेस्ट नहीं करने, ते क्लास 10th दे बहुत ही इंपॉर्टेंट क्वेश्चन, 50 क्वेश्चन दा एयर नियरली क्वेश्चन बैंक है बेटा, 50 क्वेश्चन है ये क्वेश्चन बैंक च, जिहड़े मैं क्वेश्चन बैंक तुहाडे को लैके आई हाँ। ये 50 क्वेश्चन मैं तुहाडे नाल डिस्कस करांगी रोज़, भावें जिन्ने भी मर्जी होन, रोज़ दे रोज़ 3 होन, 4 होन, 5 होन, डिपेंडिंग अपॉन कि किन्ने क तुहानू जानकारी जिहड़ी समझ आ सकती है। और बेटा ये बहुत ही अच्छा तुहाडे लई इनिशिएटिव मैं लिया है, मैं कहांगी, क्योंकि तकरीबन दिस इज़ द यू कैन से कि सार है ये सारे ही ताडे अप्रैल ते मे सिलेबस का, सारे अप्रैल ते मे सिलेबस का तुहाडा ये सार है कि तुसी की पढ़िया अप्रैल ते मे ते। तुहानू ये पता है कि तुहाडे 5 लैसनस ने, ठीक है ना, 5 लैसनस दे विच्चों तुहाडे जिहड़ा फस्ट लैसन है, 10th लैसन है, 11th लैसन है, 15th लैसन है ना बेटा, ये जिहड़े लैसन है वो बहुत इंपॉर्टेंट, एक 5th लैसन है तुहाडा पीरियोडिक क्लासीफिकेशन वाला। तो अज मैं तुहाडा मेन जिहड़े 5-6 क्वेश्चन ले आ, दैट इज़ फ्रॉम 11th चैप्टर और वेरी इंपॉर्टेंट क्वेश्चन दीज ऑल आर। तो आप डिस्कस करिए इन्हों क्वेश्चन नूं टाइम वेस्ट ना करते हुए, क्लास 10th इंपॉर्टेंट क्वेश्चन फॉर जुलाई। And our first question, very important question, label the this P, Q, R, N, T and S in the diagram of human eye, मनुखी अख दे चित्तर विच तुसी लेबल करना है, किन्नू किन्नू तुसी लेबल करना है बेटा, P नू, Q नू, R नू, T नू, S नू। ते आओ इत्थे मनुखी अख दी लेबलिंग नू शुरू करिए बेटा। ते P यानी सब तो पिछे आ तुहानू डार्क लाइन भी दिख रही होनी, बेसिकली दिस इज यूअर रैटीना। ये की है रेटीना बेटा, एक गल मैं तुहानू दसदा, इत्थे मैं लिख दिनी आ तुहाडे 10वीं च डायग्राम लेबल इज वेरी इंपॉर्टेंट। ये नहीं मनुखी अख, कोई भी डायग्राम किसी भी चैप्टर का है तो वह क्वेश्चन फाइनल पेपर च आएगा ही आएगा, ठीक है बेटा। चलो अगे गल करते हैं, क्यू तो क्यू आ साडा इधरले पासे है, तो बेटा बेसिकली जिहड़ा क्यू है ताडा वो दोनों पासे है, जे मैं बैक ते गल करां ते इधरों ते इधरों, ठीक है, अख दा ये दोनों है तुहाडे सिलरी पेशी, इहनू आपां कहिंदे आ आई राइट हेयर फॉर यू बेटा। ये लेबलिंग नाल ही तुसीं अपनी कॉपी ते बना लो सिलरी पेशी, ठीक है। अच्छा उस तो बाद आ गया तुहाडा जी आर एस टी, ते आपां जे आर दी गल करिए तां बेटा ये चीज़ है और ये चीज़ तुहानू सारिआं नू पता है कि ये चीज़ की है, आवली आवली आवली, ये चीज़ है क्रिस्टली लेंस। की है बेटा? क्रिस्टली लेंस, अख दा लेंस जिहड़ा, ठीक है ना, ये है क्रिस्टली लेंस, ठीक है बेटा। उस तो बाद जे मैं तुहाडी एस की गल कराँ तो एस तुहाडा बिल्कुल अगे है, एक्वस भी कह दें, इहनूं कॉर्निया भी कह, इत्थे जे मैं गल कराँ तो इत्थे कॉर्निया हुंदा तुहाडा, ठीक है, इत्थे तुहाडा हो गया एस एक्वस, ठीक है बेटा। उस तो बाद गल आ गई आ पोर्शन की, दैट इज़ ये है पुतली, ठीक है, इट इज़ पुतली। तकरीबन मैं सारी अख की लेबलिंग तुहानू समझा दिती है, कोई एक अद्धा जिहड़ा पोर्शन है वह मैं तुहानू नहीं समझाया होना है। एक्वस ह्यूमर इत्थे मैं लिखा एक्वस ह्यूमर, ठीक है, यानी सिलरी पेशी तुहाडे दोनों हो गए, रैटीना हो गया, क्रिस्टली लेंस हो गया, एक्वस ह्यूमर हो गया तुहाडा, तो पुतली हो गया, तो एक गल तुहाडी रह गई है सिर्फ, वह भी अख च इत्थे नाल हुंदी है, दैट इज़ आरस, ठीक है, आयरस, तुहाडी आयरस, ठीक है प्यारे विद्यार्थियों। अख दी लेबलिंग वेरी इंपॉर्टेंट, दीज क्वेश्चन ऑफ 11th चैप्टर, 11th चैप्टर का यह है अख दी लेबलिंग और पेपर च आएगा ही आएगा, ठीक है। नैक्सट गल करते हैं, विच डिफेक्ट ऑफ आई इज शोन इन द फिगर बिलो, आ केड़ी जेड़ी है आ अख च डिफेक्ट शो किया गया आई का, ते ए थले तुहानू फिगर दिती हुई है, वट आर द कॉजेज
ਦੋ ਗੱਲਾਂ ਪੁੱਛੀਆਂ ਗਈਆਂ ਵਟ ਆਰ ਦਾ ਕਾਜ਼ਸ ਐਂਡ ਹਾਊ ਕੈਨ ਬੀ ਕਰੈਕਟਡ ਚਿੱਤਰ ਵਿੱਚ ਕਿਹੜਾ ਦ੍ਰਿਸ਼ਟੀ ਦੋਸ਼ ਦਿਖਾਇਆ ਗਿਆ ਮੈਂ ਇਹ ਤਿੰਨ ਨੰਬਰ ਦਾ ਕੁਐਸਚਨ ਆਪਾਂ ਕਹਿ ਸਕਦੇ ਹਾਂ ਪਹਿਲੇ ਤਾਂ ਉਹਨੇ ਪੁੱਛ ਲਿਆ ਜੀ ਕਿਹੜਾ ਦ੍ਰਿਸ਼ਟੀ ਦੋਸ਼ ਦੂਜਾ ਇਹਦਾ ਕਾਰਨ ਪੁੱਛ ਲਿਆ ਠੀਕ ਹੈ ਨਾ ਸੈਕਿੰਡ ਇਹਦਾ ਕਾਰਨ ਪੁੱਛ ਲਿਆ ਅਤੇ ਥਰਡ ਕੀ ਪੁੱਛਿਆ ਕਿ ਕਿਵੇਂ ਠੀਕ ਕੀਤਾ ਜਾ ਸਕਦਾ ਅਤੇ ਓਬਵੀਅਸ ਹੈ ਕਿ ਜੇ ਇਹ ਤਿੰਨ ਚੀਜ਼ਾਂ ਪੁੱਛੀਆਂ ਤਾਂ ਇਹ ਤਿੰਨ ਐਕਸਪਲੇਨੇਸ਼ਨ ਤਿੰਨ ਨੰਬਰ ਦੇ ਕੁਐਸਚਨ ਲਈ ਇਹ ਵੈਰੀ ਇੰਪੋਰਟੈਂਟ ਹੈ ਬੇਟਾ ਜਿਹੜਾ ਦ੍ਰਿਸ਼ਟੀ ਦੋਸ਼ ਹੈ ਤੁਸੀਂ ਕਿੱਥੋਂ ਜੱਜ ਕਰਦੇ ਠੀਕ ਹੈ ਬੇਟਾ ਜੇ ਤੁਸੀਂ ਕਹੋਗੇ ਕਿ ਤੁਸੀਂ ਦ੍ਰਿਸ਼ਟੀ ਦੋਸ਼ ਜਿਹੜਾ ਜੱਜ ਕਰਨਾ ਹੈ ਤਾਂ ਤੁਸੀਂ ਇਸ ਪੁਆਇੰਟ ਤੋਂ ਜੱਜ ਕਰਨਾ ਮੈਂ ਇੱਥੇ ਤੁਹਾਡੇ ਲਈ ਮਾਰਕ ਕਰ ਦਿੰਦੀ ਹਾਂ ਇਹ ਦੇਖੋ ਵੀ ਜਿਹੜੀ ਇਮੇਜ ਹੈ ਨਾ ਤੁਹਾਡੀ ਰੇਟੀਨਾ ਤੋਂ ਪਿੱਛੇ ਬਣ ਰਹੀ ਹੈ ਹੈ ਨਾ ਠੀਕ ਹੈ ਨਾ ਬਿਹਾਈਂਡ ਬਿਹਾਈਂਡ ਹੈ ਨਾ ਠੀਕ ਹੈ ਨਾ ਤਾਂ ਤੁਸੀਂ ਬਿਹਾਈਂਡ ਜਦੋਂ ਰਟੀਨਾ ਤੋਂ ਤੁਹਾਡੇ ਇਮੇਜ ਬਣੇ ਤਾਂ ਬੇਟਾ ਪਹਿਲਾ ਨੰਬਰ ਤੁਹਾਨੂੰ ਇਸ ਗੱਲ ਦਾ ਮਿਲਣਾ ਹੈ ਕਿ ਜਦੋਂ ਤੁਸੀਂ ਲਿਖੋਗੇ ਕਿ ਇਹ ਦੂਰ ਦ੍ਰਿਸ਼ਟੀ ਦੋਸ਼ ਹੈ ਤੁਸੀਂ ਕੀ ਲਿਖੋਗੇ ਕਿ ਇਹ ਕਿਹੜਾ ਦੋਸ਼ ਹੈ ਇਹ ਦੂਰ ਦ੍ਰਿਸ਼ਟੀ ਦੋਸ਼ ਹੈ ਦੂਰ ਦ੍ਰਿਸ਼ਟੀ ਦੋਸ਼ ਵਾਲਾ ਕੋਈ ਵਿਅਕਤੀ ਦੂਰ ਦੀਆਂ ਦੇਖੋ ਨਾਮ ਤੋਂ ਆਪੋਜ਼ਿਟ ਹੈ ਦੂਰ ਦੀਆਂ ਵਸਤੂਆਂ ਨੂੰ ਤਾਂ ਸਪਸ਼ਟ ਵੇਖ ਸਕਦਾ ਹੈ ਪਰੰਤੂ ਨੇੜੇ ਰੱਖੀਆਂ ਵਸਤੂਆਂ ਨੂੰ ਸਪਸ਼ਟ ਨਹੀਂ ਦੇਖ ਸਕਦਾ ਹੁਣ ਅਗਲਾ ਨੰਬਰ ਤੁਹਾਨੂੰ ਉਦੋਂ ਮਿਲਣਾ ਸੈਕਿੰਡ ਨੰਬਰ ਦੂਜਾ ਨੰਬਰ ਤੁਹਾਨੂੰ ਤਾਂ ਮਿਲਣਾ ਕਿ ਜੇ ਤੁਸੀਂ ਕਾਰਨ ਦੱਸੋਗੇ ਕਾਰਨ ਤਾਂ ਤੁਹਾਨੂੰ ਚਿੱਤਰ ਤੋਂ ਹੀ ਇਹ ਹੁੰਦਾ ਪਿਆ ਐਕਸਪਲੇਨ ਇਸ ਦਾ ਕਾਰਨ ਇਹ ਹੈ ਕਿ ਨੇੜੇ ਰੱਖੀ ਵਸਤੂ ਤੋਂ ਆਉਣ ਵਾਲੀਆਂ ਪ੍ਰਕਾਸ਼ ਕਿਰਨਾਂ ਕੀ ਜੀ ਬੇਟਾ ਪ੍ਰਕਾਸ਼ ਕਿਰਨਾਂ ਆਹ ਜਿਹੜੀਆਂ ਦੇਖੋ ਡੋਟਡ ਲਾਈਨ ਹੈ ਪ੍ਰਕਾਸ਼ ਕਿਰਨਾਂ ਨੇ ਕੀ ਹੁੰਦਾ ਜੀ ਪ੍ਰਕਾਸ਼ ਕਿਰਨਾਂ ਜਿਹੜੀਆਂ ਹੁੰਦੀਆਂ ਯਾਨੀ ਜਿਹੜੀਆਂ ਲਾਈਟ ਰੇਜ਼ ਹੁੰਦੀਆਂ ਉਹ ਰਟੀਨਾ ਤੋਂ ਪਿੱਛੇ ਫੋਕਸ ਹੁੰਦੀਆਂ ਕਾਰਨ ਕੀ ਹੋ ਗਿਆ ਜੀ ਰਟੀਨਾ ਤੋਂ ਪਿੱਛੇ ਫੋਕਸ ਹੁੰਦੀਆਂ ਹਨ ਪਿੱਛੇ ਫੋਕਸ ਹੁੰਦੀਆਂ ਹਨ ਦੋ ਨੰਬਰ ਮਿਲ ਗਏ ਤੁਹਾਨੂੰ ਠੀਕ ਹੈ ਜੀ ਪਹਿਲਾ ਦੱਸਤਾ ਜੀ ਦੂਰਦ੍ਰਿਸ਼ਟੀ ਰੋਗ ਤੀਜਾ ਦੱਸਤਾ ਦੂਜਾ ਦੱਸਤਾ ਪ੍ਰਕਾਸ਼ ਕਿਰਨਾਂ ਰਟੀਨਾ ਤੋਂ ਪਿੱਛੇ ਫੋਕਸ ਹੁੰਦੀਆਂ ਤੀਜਾ ਨੰਬਰ ਤੁਹਾਨੂੰ ਉਦੋਂ ਮਿਲਣਾ ਜਦੋਂ ਤੁਸੀਂ ਲਿਖੋਗੇ ਕਿ ਇਸਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ ਤੀਜੇ ਨੰਬਰ 'ਤੇ ਤੁਸੀਂ ਕੀ ਤੁਹਾਨੂੰ ਕੀ ਪੁੱਛਿਆ ਜਾਂਦਾ ਕਿ ਇਸਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ ਤਾਂ ਬੇਟਾ ਇਸ ਨੂੰ ਉੱਤਲ ਲੈਂਸ ਨਾਲ ਠੀਕ ਕੀਤਾ ਜਾ ਸਕਦਾ ਠੀਕ ਹੈ ਕਿਹੜੇ ਲੈਂਸ ਨਾਲ ਠੀਕ ਕੀਤਾ ਜਾ ਸਕਦਾ ਉੱਤਲ ਲੈਂਸ ਨਾਲ ਤਿੰਨ ਨੰਬਰ ਪੂਰੇ ਮਿਲ ਗਏ ਹੁਣ ਦੇਖੋ ਜੇ ਬਾਈ ਚਾਂਸ ਨਿਕਟ ਦ੍ਰਿਸ਼ਟੀ ਦੋਸ਼ ਤੁਹਾਨੂੰ ਆ ਜਾਂਦਾ ਹੈ ਬੇਟਾ ਅਤੇ ਉਹਦਾ ਤੁਸੀਂ ਕੀ ਕਰੋਗੇ ਸਭ ਤੋਂ ਪਹਿਲੇ ਤਾਂ ਉਹਦਾ ਲਿਖੋਗੇ ਨਿਕਟ ਦ੍ਰਿਸ਼ਟੀ ਦੋਸ਼ ਦੂਜਾ ਸਭ ਤੋਂ ਪਹਿਲੇ ਉੱਥੇ ਦੂਰ ਦੀ ਜਗ੍ਹਾ ਕੀ ਹੋ ਜਾਏਗਾ ਨਿਕਟ ਉੱਥੇ ਕੀ ਹੋਏਗਾ ਕਿ ਨਿਕਟ ਦ੍ਰਿਸ਼ਟੀ ਦੋਸ਼ ਵਾਲਾ ਕੋਈ ਵਿਅਕਤੀ ਨੇੜੇ ਰੱਖੀਆਂ ਵਸਤੂਆਂ ਨੂੰ ਤਾਂ ਸਪਸ਼ਟ ਵੇਖ ਸਕਦਾ ਹੈ ਪਰੰਤੂ ਦੂਰ ਰੱਖੀਆਂ ਵਸਤੂਆਂ ਨੂੰ ਸਪਸ਼ਟਤਾ ਨਾਲ ਨਹੀਂ ਦੇਖ ਸਕਦਾ ਹੁਣ ਇਹਦੇ ਵਿੱਚ ਕੀ ਹੁੰਦਾ ਇਸ ਦਾ ਕੀ ਕਾਰਨ ਹੈ ਹੈ ਨਾ ਇਸ ਦਾ ਕੀ ਕਾਰਨ ਹੈ ਕਿ ਜਿਹੜਾ ਪ੍ਰਤੀਬਿੰਬ ਤੇ ਰਟੇਨਾ ਉੱਤੇ ਨਾ ਬਣ ਕੇ ਰਟੀਨਾ ਦੇ ਸਾਹਮਣੇ ਬਣਦਾ ਹੈ ਯਾਨੀ ਡਾਇਗਰਾਮ 'ਚ ਜਿਹੜੀ ਤੁਹਾਡੀ ਜੋ ਵੀ ਹੋਏਗਾ ਉਹ ਇੱਥੇ ਕੁ ਬਣੇਗਾ ਇੱਥੇ ਇੱਥੇ ਜੋ ਇੱਥੇ ਪਿੱਛੇ ਬਣਿਆ ਇੱਥੇ ਬਣੇਗਾ ਰਟੀਨਾ ਦੇ ਜਿਹੜਾ ਹੈ ਉਹ ਕੀ ਬਣਦਾ ਹੈ ਉੱਤੇ ਨਾ ਬਣ ਕੇ ਰਟੀਨਾ ਦੇ ਸਾਹਮਣੇ ਬਣਦਾ ਠੀਕ ਹੈ ਔਰ ਇਹ ਉੱਤਰ ਲੈਂਸ ਨਾਲ ਠੀਕ ਹੁੰਦਾ ਹੈ ਤਾਂ ਉਹਦੇ ਲਈ ਤੁਸੀਂ ਕੀ ਲਿਖੋਗੇ ਅਵਤਲ ਲੈਂਸ ਮਤਲਬ ਦੋਨੋਂ ਕੁਐਸਚਨ ਤੁਹਾਡੇ ਡਿਸਕਸ ਹੋ ਗਏ ਦੂਰ ਦ੍ਰਿਸ਼ਟੀ ਦੋਸ਼ ਵੀ ਤੇ ਨਿਕਟ ਦ੍ਰਿਸ਼ਟੀ ਦੋਸ਼ ਵੀ ਠੀਕ ਹੈ ਬੇਟਾ ਵੈਰੀ ਇੰਪੋਰਟੈਂਟ ਕੁਐਸਚਨ ਔਰ ਇਹ ਪੇਪਰ 'ਚ ਜ਼ਰੂਰ ਆਉਣਗੇ ਅੱਗੇ ਗੱਲ ਕਰਨ ਜਾ ਰਹੇ ਹਾਂ ਆਪਾਂ ਥਰਡ ਕੁਐਸਚਨ ਬੇਟਾ ਇਹ ਦੋ ਨੰਬਰ 'ਚ ਆਉਣ ਦੀ ਉਮੀਦ ਹੈ ਜਿਹੜਾ ਤੁਹਾਡਾ ਥਰਡ ਕੁਐਸਚਨ ਹੈ ਔਰ ਕੁਐਸਚਨ ਤੁਹਾਡਾ ਹੈ ਕਿ ਵਾਈ ਡੂ ਸਟਾਰਸ ਟਵਿੰਕਲ ਯਾਨੀ ਕਿ ਤਾਰੇ ਕਿਉਂ ਟਿਮ ਟਮਾਉਂਦੇ ਹਨ ਬੇਟਾ ਜਦੋਂ ਪਿਛਲੀ 10th ਕਲਾਸ ਸੀ ਤੇ ਆਪਾਂ ਉਦੋਂ ਵੀ ਮੈਂ ਕੁਐਸਚਨਸ ਰਿਵਾਈਜ਼ ਕਰਾਏ ਸੀ ਤਾਂ ਉਹਦੇ ਵਿੱਚ ਵੀ ਮੈਂ ਇਹ ਕੁਐਸਚਨ ਲਿਆ ਸੀ ਕਿ ਵਾਈ ਡੂ ਸਟਾਰ ਟਵਿੰਕਲ ਬੇਟਾ ਜੇ ਮੈਂ ਤੁਹਾਨੂੰ ਕਹਾਂ ਕਿ ਇੱਕ ਨੰਬਰ 'ਚ ਤੁਹਾਨੂੰ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਤਾਂ ਤੁਸੀਂ ਸਿੰਪਲ ਜੀ ਗੱਲ ਵੀ ਕਹਿ ਦੋਗੇ ਨਾ ਕਿ ਵਾਯੂ ਮੰਡਲੀ ਅਪਵਰਤਨ ਕਰਕੇ ਤਾਂ ਤੁਹਾਨੂੰ ਇੱਕ ਨੰਬਰ ਮਿਲ ਜਾਵੇ ਠੀਕ ਹੈ ਵਾਯੂ ਮੰਡਲੀ ਅਪਵਰਤਨ ਕਰਕੇ ਰਿਫਰੈਕਸ਼ਨ ਕਰਕੇ ਠੀਕ ਹੈ ਨਾ ਪਰ ਜੇ ਬਾਈ ਚਾਂਸ ਇਹ ਕੁਐਸਚਨ ਦੋ ਨੰਬਰ 'ਚ ਆ ਜਾਏ ਜਾਂ ਤਿੰਨ ਨੰਬਰ 'ਚ ਆ ਜਾਏ ਤਾਂ ਫਿਰ ਤੁਸੀਂ ਕੀ ਕਰੋਗੇ ਫਿਰ ਤੁਸੀਂ ਉਹਦਾ ਪੂਰਾ ਆਂਸਰ ਦਿਓਗੇ ਕਿ ਤਾਰੇ ਧਰਤੀ ਤੋਂ ਬਹੁਤ ਦੂਰ ਸਥਿਤ ਹਨ ਹੈ ਨਾ ਬੇਟਾ ਉਹਨਾਂ ਤੋਂ ਆਉਣ ਵਾਲੀਆਂ ਪ੍ਰਕਾਸ਼ ਕਿਰਨਾਂ ਨੂੰ ਵੱਖ ਵੱਖ ਵਾਯੂ ਮੰਡਲੀ ਪਰਤਾਂ ਵਿੱਚੋਂ ਲੰਘ ਕੇ ਆਉਣਾ ਪੈਂਦਾ ਹੈ ਮੰਨ ਲਓ ਜੀ ਆਹ ਤੁਹਾਡੇ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਾਂ ਕਿ ਆਹ ਤੁਹਾਡੇ ਤਾਰੇ ਹੈ ਅਤੇ ਧਰਤੀ ਆ ਹੈ ਅਤੇ ਓਬਵੀਅਸ ਹੈ ਕਿ ਜਦੋਂ ਤਾਰੇ ਤੋਂ ਜਿਹੜਾ ਪ੍ਰਕਾਸ਼ ਆਏਗਾ ਉਹਨੂੰ ਵੱਖ ਵੱਖ ਵਾਯੂਮੰਡਲੀ ਜਿਹੜੀਆਂ ਪਰਤਾਂ ਤੋਂ ਲੰਘ ਕੇ ਆਉਣਾ ਪੈਂਦਾ ਹੈ ਅਤੇ ਪ੍ਰਕਾਸ਼ ਕਿਰਨਾਂ ਵਿੱਚੋਂ ਲਗਾਤਾਰ ਵਾਯੂਮੰਡਲੀ ਅਪਵਰਤਨ ਹੁੰਦਾ ਰਹਿੰਦਾ ਹੈ ਉਹਨਾਂ ਦੀ ਆਭਾਸੀ ਸਥਿਤੀ ਬਦਲਦੀ ਰਹਿੰਦੀ ਹੈ ਅਤੇ ਅੱਖਾਂ ਵਿੱਚ ਪ੍ਰਵੇਸ਼ ਕਰਨ ਵਾਲੇ ਤਾਰਿਆਂ ਦੀ ਪ੍ਰਕਾਸ਼ ਦੀ ਮਾਤਰਾ ਜਿਹੜੀ ਹੈ ਉਹ ਝਿਲਮਿਲਾਉਂਦੀ ਰਹਿੰਦੀ ਹੈ ਓਬਵੀਅਸ ਹੈ ਬੇਟਾ ਕਿ ਜਦੋਂ ਵਾਯੂਮੰਡਲੀ ਅਪਵਰਤਨ
ਬਾਰ ਬਾਰ ਫੀਲ ਹੋਏਗਾ ਅਤੇ ਜਿਹੜੀ ਉਹਨਾਂ ਦੀ ਜਿਹੜੀ ਜਿਹੜਾ ਉਹਨਾਂ ਤੋਂ ਪ੍ਰਕਾਸ਼ ਆ ਰਿਹਾ ਉਹ ਟਿਮਟਮਾਏਗਾ ਔਰ ਉਹ ਤੁਹਾਡੀ ਅੱਖਾਂ ਨੂੰ ਇੱਦਾਂ ਪ੍ਰਤੀਤ ਹੁੰਦਾ ਕਿ ਤਾਰੇ ਟਿਮਟਮਾਉਂਦੇ ਨੇ। ਇੱਕ ਨੰਬਰ 'ਚ ਤੁਸੀਂ ਇਹ ਸਾਰਾ ਇਕੱਲਾ ਵਾਯੂਮੰਡਲੀ ਅਪਵਰਤਨ ਵੀ ਲਿਖ ਸਕਦੇ ਹੋ, ਪਰ ਜੇ ਦੋ ਜਾਂ ਤਿੰਨ ਨੰਬਰ 'ਚ ਆਵੇ ਤਾਂ ਫਿਰ ਤੁਹਾਨੂੰ ਐਕਸਪਲੇਨੇਸ਼ਨ ਦੇਣੀ ਪਵੇਗੀ। Now let's discuss our next question, that is fourth question and very important question beta, which phenomenon of light is shown in the diagram, define it। Chitra vich prakash di kedi prakriya dassai gayi hai is di paribhasha likho beta। Satrangi ping dekhi hai kadi, hai na, aaj kal vi bandi hai kyunki aaj kal sada environment saaf ho gaya covid karke, jehdi lokan di movement ghat hoyi hai ਅਤੇ ਇਹ ਕੁਛ ਸਤਰੰਗੀ ਪੀਂਗ ਵਰਗੂ ਹੀ ਨਜ਼ਰ ਆ ਰਿਹਾ ਬੇਟਾ। ਸਭ ਤੋਂ ਪਹਿਲੇ ਉਹਨੇ ਕਿਹਾ ਕਿ ਇਹ ਕਿਹੜਾ ਪ੍ਰੋਸੀਜਰ ਹੈ ਅਤੇ ਇਸ ਦੀ ਪਰਿਭਾਸ਼ਾ ਦਿਓ, ਅਤੇ ਬੇਟਾ ਇਸ ਨੂੰ ਆਪਾਂ ਕਹਿੰਦੇ ਹਾਂ ਪ੍ਰਕਾਸ਼ ਦਾ ਵਿਖੇਪਨ। ਕੀ ਕਹਿੰਦੇ ਹਾਂ? ਪ੍ਰਕਾਸ਼ ਦਾ ਵਿਖੇਪਨ, ਯਾਨੀ ਪ੍ਰਕਾਸ਼ ਦਾ ਟੁੱਟਣਾ। ਠੀਕ ਹੈ, ਕਿਹਦੇ ਵਿੱਚ ਟੁੱਟਣਾ? ਵਨ ਵਿਖੇਪਨ ਵੀ ਕਹਿ ਦਿੰਦੇ ਹਾਂ, ਪ੍ਰਕਾਸ਼ ਦਾ ਵਿਖੇਪਨ ਵੀ ਕਹਿ ਦਿੰਦੇ ਹਾਂ। ਕਿਹਦੇ ਵਿੱਚ ਟੁੱਟਣਾ? ਪ੍ਰਕਾਸ਼ ਦਾ ਟੁੱਟਣਾ ਸੱਤ ਰੰਗਾਂ ਵਿੱਚ ਟੁੱਟਣਾ। ਠੀਕ ਹੈ, ਜਿਹੜਾ ਤੁਹਾਡਾ ਵਾਈਟ ਲਾਈਟ ਯਾਨੀ ਜਿਹੜਾ ਚਿੱਟਾ ਤੁਹਾਡਾ ਪ੍ਰਕਾਸ਼ ਹੈ ਉਹ ਕਿੰਨੇ ਰੰਗਾਂ 'ਚ ਟੁੱਟ ਜਾਂਦਾ? ਸੱਤ ਰੰਗਾਂ 'ਚ ਟੁੱਟ ਜਾਂਦਾ ਬੇਟਾ। ਔਰ ਇਹ ਦੇਖੋ, ਜਿਹੜਾ ਤੁਹਾਡਾ ਚਿੱਟਾ ਪ੍ਰਕਾਸ਼ ਹੈ ਜਿਹੜੇ ਰੰਗਾਂ 'ਚ ਟੁੱਟਦਾ ਹੈ, ਇਹਨੂੰ ਬੇਸਿਕਲੀ ਆਪਾਂ ਸਪੈਕਟ੍ਰਮ ਕਹਿੰਦੇ ਹਾਂ। ਕੀ ਕਹਿ ਦਿੰਦੇ ਹਾਂ ਇਹਨੂੰ? ਸਪੈਕਟ੍ਰਮ। ਠੀਕ ਹੈ, ਸਪੈਕਟ੍ਰਮ ਕਹਿੰਦੇ ਹਾਂ। ਅਤੇ ਦੇਖੋ, ਇਹ ਜਿਹੜਾ ਹੈ ਪ੍ਰਕਾਸ਼ ਦੇ ਘਟਕ ਰੰਗਾਂ ਵਿੱਚ ਵਿਭਾਜਨ ਨੂੰ ਵਿਖੇਪਨ ਕਹਿੰਦੇ ਹਨ। ਠੀਕ ਹੈ ਨਾ, ਜਿਹੜਾ ਚਿੱਟਾ ਪ੍ਰਕਾਸ਼ ਹੈ ਉਹ ਟੁੱਟ ਜਾਂਦਾ ਹੈ ਅਤੇ ਉਹ ਜਿਹੜਾ ਹੈ ਸੱਤ ਰੰਗਾਂ ਵਿੱਚ ਸਾਨੂੰ ਦਿਖਦਾ ਹੈ, ਔਰ ਇਸ ਨੂੰ ਆਪਾਂ ਕੀ ਕਹਿੰਦੇ ਹਾਂ? ਜਿਹੜਾ ਹੈ ਇਸ ਨੂੰ ਆਪਾਂ ਕਹਿੰਦੇ ਹਾਂ ਪ੍ਰਕਾਸ਼ ਦਾ ਵਰਣ ਵਿਖੇਪਨ। ਇਹਦੀ ਪਰਿਭਾਸ਼ਾ ਤੁਸੀਂ ਸਿੰਪਲ ਲਿਖ ਸਕਦੇ ਹੋ ਕਿ ਪ੍ਰਕਾਸ਼, ਚਿੱਟੇ ਪ੍ਰਕਾਸ਼ ਦਾ ਸੱਤ ਰੰਗਾਂ ਵਿੱਚ ਟੁੱਟਣਾ ਪ੍ਰਕਾਸ਼ ਦਾ ਵਰਣ ਵਿਖੇਪਨ ਕਹਿੰਦਾ ਹੈ। ਬੇਟਾ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਯਾਦ ਕਰਾਉਣਾ ਚਾਹੁੰਦੀ ਹਾਂ, ਇਹ ਰੰਗਾਂ ਨੂੰ ਯਾਦ ਕਰਨ ਦਾ ਇੱਕ ਬਹੁਤ ਸ਼ਾਰਟਕੱਟ ਫੋਰਮ ਹੈ, ਵਿਬਗਿਓਰ। ਵਿਬਗਿਓਰ, ਠੀਕ ਹੈ ਬੇਟਾ, ਇੱਥੇ ਲਿਖੇ ਹੋਏ ਆ ਵਾਇਲਟ, ਇੰਡੀਕੋ, ਬਲੂ, ਠੀਕ ਹੈ, ਬਲੂ ਅਤੇ ਗ੍ਰੀਨ, ਯੈਲੋ, ਔਰੇਂਜ, ਰੈੱਡ, ਇਹਨੂੰ ਯਾਦ ਕਰਨ ਦਾ ਤਰੀਕਾ ਦੱਸ ਰਹੀ ਹਾਂ ਬੇਟਾ। ਇਹਨੂੰ ਵਿਬਗਿਓਰ ਕਹਿੰਦੇ ਹਾਂ, ਹੈ ਨਾ। ਠੀਕ ਹੈ, ਇਸ ਲਈ ਇਹਨੂੰ ਕੀ ਕਹਿੰਦੇ ਹਾਂ? ਵਿਭਾਜਨ ਜਾਂ ਪ੍ਰਕਾਸ਼ ਦੇ ਘਟਕ ਰੰਗਾਂ ਵਿੱਚ ਵਿਭਾਜਨ ਨੂੰ ਵਿਖੇਪਨ ਕਹਿੰਦੇ ਹਨ। ਠੀਕ ਹੈ ਬੇਟਾ, ਇਹ ਵੀ ਤੁਹਾਡਾ ਕੁਐਸਚਨ ਹੋ ਗਿਆ। ਨਾਓ ਨੈਕਸਟ, ਵਾਈ ਡੂ ਡਜ਼ ਸਕਾਈ ਅਪੀਅਰ ਬਲੈਕ ਟੂ ਐਨ ਐਸਟ੍ਰੋਨੈਟ ਇੰਸਟੈਡ ਆਫ ਬਲੂ, ਯਾਨੀ ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਪ੍ਰਤੀਤ ਹੁੰਦਾ? ਬੇਟਾ ਇਸ, ਨੋ ਡਾਊਟ, ਮੈਂ ਪੂਰੇ 50 ਕੁਸ਼ਚਨ ਤਾਂ ਨਹੀਂ ਦੇਖੇ, ਮੇ ਬੀ ਉਹ ਕੁਸ਼ਚਨ ਅੱਗੇ ਹੋਣ ਜਿਹੜੇ ਮੈਂ ਡਿਸਕਸ ਕਰਨਾ ਚਾਹੁੰਦੀ ਹਾਂ ਬੇਟਾ। ਇਹ ਨਾ, ਇਹ ਕੁਸ਼ਚਨ ਥੋੜ੍ਹਾ ਇਹਦੇ ਨਾਲ ਵੀ ਲਿੰਕ ਹੈ ਕਿ ਮਤਲਬ ਇਸ ਚੈਪਟਰ ਦਾ ਇੱਕ ਤਾਂ ਤਾਰਿਆਂ ਵਾਲਾ ਕੁਸ਼ਚਨ ਮੈਂ ਡਿਸਕਸ ਕਰਤਾ ਨਾ, ਇੱਕ ਕੁਸ਼ਚਨ ਇਸ ਚੈਪਟਰ ਦਾ ਹੋਰ ਬੜਾ ਇਹ ਇੰਪੋਰਟੈਂਟ ਹੈ ਕਿ ਗ੍ਰਹਿ ਕਿਉਂ ਨਹੀਂ ਟਿਮਟਮਾਉਂਦੇ, ਕਿ ਤਾਰੇ ਤਾਂ ਟਿਮਟਮਾਉਂਦੇ ਗ੍ਰਹਿ ਕਿਉਂ ਨਹੀਂ ਟਿਮਟਮਾਉਂਦੇ। ਇੱਕ ਇਹਦਾ ਕੁਸ਼ਚਨ ਹੋਰ ਇੰਪੋਰਟੈਂਟ ਹੈ ਇਹਦੇ ਨਾਲ ਹੀ, ਕਿ ਜਿਹੜਾ ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਪ੍ਰਤੀਤ ਹੁੰਦਾ ਹੈ। ਇੱਕ ਹੋਰ ਹੈ ਕਿ ਸੂਰਜ ਚੜ੍ਹਦੇ ਸਮੇਂ ਲਾਲ ਕਿਉਂ ਪ੍ਰਤੀਤ ਹੁੰਦਾ? ਉੱਦਾਂ ਤਾਂ ਆਪਾਂ ਕਹਿੰਦੇ ਹਾਂ ਕਿ ਸੂਰਜ ਚੜ੍ਹਦੇ ਸਮੇਂ ਲਾਲ ਕਿਉਂ ਪ੍ਰਤੀਤ ਹੁੰਦਾ? ਲਾਲ, ਜੇ ਬਾਈ ਚਾਂਸ ਇਹ ਕੁਸ਼ਚਨ ਅੱਗੇ 50 ਕੁਸ਼ਚਨ ਬੈਂਕ 'ਚ ਨਾ ਵੀ ਹੋਏ ਤਾਂ ਮੈਂ ਇਹ ਕੁਸ਼ਚਨ ਨੂੰ ਐਕਸਪਲੇਨ ਜ਼ਰੂਰ ਕਰਾਂਗੀ ਬੇਟਾ, ਕਿ ਸੂਰਜ ਚੜ੍ਹਨ ਸਮੇਂ ਸੂਰਜ ਦੇ ਪ੍ਰਕਾਸ਼ ਨੂੰ ਸਾਡੇ ਤੱਕ ਪਹੁੰਚਣ ਤੋਂ ਪਹਿਲਾਂ ਵਾਯੂਮੰਡਲ ਵਿੱਚੋਂ ਵੱਧ ਦੂਰੀ ਤੈਅ ਕਰਨੀ ਪੈਂਦੀ ਹੈ, ਜਿਸ ਕਰਕੇ ਪ੍ਰਕਾਸ਼ ਵਿੱਚ ਮੌਜੂਦ ਰੰਗਾਂ ਵਿੱਚੋਂ ਘੱਟ ਤਰੰਗ ਲੰਬਾਈ ਦਾ ਪ੍ਰਕਾਸ਼, ਯਾਨੀ ਘੱਟ ਜਿਹੜੀ ਘੱਟ ਤਰੰਗ ਲੰਬਾਈ ਹੈ ਨਾ, ਤਰੰਗ ਲੰਬਾਈ ਵੇਵਲੈਂਥ, ਘੱਟ ਵੇਵਲੈਂਥ ਵਾਲੇ ਪ੍ਰਕਾਸ਼ ਨੂੰ ਜਿਹੜਾ ਹੁੰਦਾ ਹੈ, ਘੱਟ ਤਰੰਗ ਲੰਬਾਈ ਦੇ ਪ੍ਰਕਾਸ਼ ਨੂੰ ਖਿੰਡਰੋ ਕਰ ਜਾਂਦਾ ਹੈ, ਅਤੇ ਵੱਧ ਤਰੰਗ ਲੰਬਾਈਆਂ ਜਿਵੇਂ ਕਿ ਲਾਲ, ਸੰਤਰੀ ਅਤੇ ਪੀਲੇ ਰੰਗ ਦਾ ਪ੍ਰਕਾਸ਼ ਸਾਡੀਆਂ ਅੱਖਾਂ ਤੱਕ ਪਹੁੰਚਦਾ ਹੈ। ਯਾਨੀ ਲਾਲ, ਪੀਲਾ ਅਤੇ ਸੰਤਰੀ ਮਿਕਸ ਜੀ ਹੁੰਦੀ ਹੈ ਨਾ ਸਵੇਰੇ ਸਨਲਾਈਟ, ਇਹਨਾਂ ਤਿੰਨਾਂ ਰੰਗਾਂ ਦੀ, ਇਸ ਕਰਕੇ ਕਿ ਜਿਹੜਾ ਘੱਟ ਲੰਬ ਤਰੰਗ ਲੰਬਾਈ ਵਾਲਾ ਪ੍ਰਕਾਸ਼ ਉਹ ਖਿੰਡਰੋ ਕਰ ਜਾਂਦਾ ਹੈ, ਅਤੇ ਇਹ ਤਿੰਨਾਂ ਵਾਲਾ ਲੰਬੀ ਵਾਲਾ ਜਿਹੜਾ ਪ੍ਰਕਾਸ਼ ਹੈ ਉਹ ਸਾਡੀਆਂ ਅੱਖਾਂ ਤੱਕ ਪਹੁੰਚ ਜਾਂਦਾ ਹੈ, ਇਸ ਲਈ ਸੂਰਜ ਲਾਲ ਦਿਖਾਈ ਦਿੰਦਾ। ਹੁਣ ਆ ਜੀ ਆਪਣੇ ਕੁਸ਼ਚਨ 'ਤੇ, ਸਾਡਾ ਕੁਸ਼ਚਨ ਇਹ ਹੈ ਕਿ ਸੂਰਜ ਚੜ੍ਹਦੇ ਸਮੇਂ ਜਿਹੜਾ ਹੈ ਉਹ, ਵਾਈ ਡਜ਼ ਸਕਾਈ ਅਪੀਅਰ ਬਲੈਕ ਟੂ ਐਨ ਐਸਟ੍ਰੋਨੈਟ ਇੰਸਟੈਡ ਆਫ ਬਲੂ, ਅਤੇ ਇੱਥੇ ਗੱਲ ਕਰਾਂਗੇ ਆਪਾਂ ਕਿ ਜਿਹੜਾ ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਪ੍ਰਤੀਤ ਹੁੰਦਾ। ਤਾਂ ਬੇਟਾ ਸਿੰਪਲ ਜੀ ਗੱਲ ਹੈ ਕਿ ਬਹੁਤ ਉਚਾਈ 'ਤੇ ਜਿਹੜਾ ਪੁਲਾੜ ਯਾਤਰੀ ਹੁੰਦਾ ਨਾ, ਉੱਥੇ ਕੋਈ ਵਾਯੂਮੰਡਲ ਨਹੀਂ ਹੁੰਦਾ, ਕੋਈ ਐਟਮੋਸਫੇਅਰ ਨਹੀਂ ਹੁੰਦਾ। ਜਿੱਥੇ ਪੁਲਾੜ ਯਾਤਰੀ ਹੁੰਦਾ ਨਾ, ਉੱਥੇ ਕੋਈ ਵਾਯੂਮੰਡਲ ਨਹੀਂ ਹੁੰਦਾ, ਕੋਈ ਐਟਮੋਸਫੇਅਰ ਨਹੀਂ ਹੁੰਦਾ। ਠੀਕ ਹੈ ਨਾ,
ਐਟਮੋਸਫੇਅਰ ਨਹੀਂ ਹੁੰਦਾ ਤੇ ਕੀ ਹੁੰਦਾ ਹੈ, ਇਸ ਲਈ ਹਵਾ ਦੇ ਕਣਾਂ ਦੀ ਗੈਰ ਮੌਜੂਦਗੀ ਕਰਕੇ ਜਿਹੜਾ ਪ੍ਰਕਾਸ਼ ਦਾ ਉਹ ਖਿੰਡਰਾ ਉਹ ਨਹੀਂ ਹੁੰਦਾ। ਇੱਥੋਂ ਤੁਸੀਂ ਯਾਦ ਰੱਖ ਸਕਦੇ ਹੋ ਕਿ ਹਵਾ ਜਿਹੜੀ ਮੌਜੂਦ ਨਹੀਂ ਹੈ ਤੇ ਪ੍ਰਕਾਸ਼ ਦਾ ਜਿਹੜਾ ਖਿੰਡਰਾ ਉਹ ਹੈ ਉਹ ਨਹੀਂ ਹੋਏਗਾ, ਪ੍ਰਕਾਸ਼ ਦਾ ਜਿਹੜਾ ਖਿੰਡਰਾ ਉਹ ਹੈ ਉਹ ਨਹੀਂ ਹੋਏਗਾ, ਜਿਹਦੇ ਕਰਕੇ ਕੀ ਹੁੰਦਾ ਹੈ ਜਿਹੜਾ ਪ੍ਰਕਾਸ਼ ਹੈ ਜਿਹੜਾ ਖੰਡਰਾ ਉਹ ਨਹੀਂ ਹੁੰਦਾ। ਇਸ ਲਈ ਪੁਲਾੜ ਯਾਤਰੀ ਆਕਾਸ਼ ਨੂੰ ਆਕਾਸ਼ ਕਾਲਾ ਦਿਖਾਈ ਦਿੰਦਾ, ਕਿਉਂਕਿ ਜਿਹੜਾ ਸਾਡਾ ਆਹ ਹੋਇਆ ਨਾ ਪ੍ਰਕਾਸ਼ ਦਾ ਖਿੰਡਰਾ ਉਹ ਇਹ ਨਹੀਂ ਹੁੰਦਾ, ਕਿਉਂਕਿ ਜਿਹੜਾ ਵਾਯੂਮੰਡਲ ਹੀ ਨਹੀਂ ਹੈ, ਜਿੱਥੇ ਵਾਯੂਮੰਡਲ ਹੀ ਨਹੀਂ ਹੈ ਉੱਥੇ ਪ੍ਰਕਾਸ਼ ਦਾ ਖਿੰਡਰਾ ਉਹ ਕਿੱਦਾਂ ਪੋਸੀਬਲ ਹੈ। ਠੀਕ ਹੈ ਬੇਟਾ, ਆਹ ਪੰਜ ਕੁਸ਼ਚਨ ਅੱਜ ਮੈਂ ਤੁਹਾਡੇ ਨਾਲ ਡਿਸਕਸ ਕੀਤੇ, ਕੁਛ ਨਹੀਂ ਕਰਨਾ ਤੁਸੀਂ, ਬਸ ਅੱਜ ਆਹ ਪੰਜ ਕੁਸ਼ਚਨ ਯਾਦ ਕਰਨੇ ਹੈ। ਸਭ ਤੋਂ ਪਹਿਲੇ ਆਈ ਦਾ ਚਿੱਤਰ, ਜੇ ਤੁਹਾਨੂੰ ਇੱਥੋਂ ਕਲੀਅਰ ਨਹੀਂ ਹੈ ਬੁੱਕ ਫੜੋ ਆਪਣੀ, ਦੂਰਦ੍ਰਿਸ਼ਟੀ ਦੋਸ਼ ਬੁੱਕ ਫੜੋ ਆਪਣੀ। ਤੀਜਾ, ਵਾਈ ਡੂ ਸਟਾਰ ਟਵਿੰਕਲਸ, ਤਾਂ ਦੱਸਤਾ ਮੈਂ ਤੁਹਾਨੂੰ ਪ੍ਰਕਾਸ਼ ਦਾ ਵਰਣ ਵਿਖੇਪਣ ਚੰਗੀ ਤਰ੍ਹਾਂ ਸਮਝਾ ਦਿੱਤਾ, ਅਤੇ ਵਾਈ ਡਜ਼ ਸਕਾਈ ਅਪੀਅਰ ਬਲੈਕ ਟੂ ਐਨ ਐਸਟ੍ਰੋਨੈਟ ਇੰਸਟੈਡ ਆਫ ਬਲੂ, ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਪ੍ਰਤੀਤ ਹੁੰਦਾ। ਰੈਦਰ ਤੁਸੀਂ ਇਹ ਕੁਸ਼ਚਨਾਂ ਦੇ ਆਂਸਰ ਲਿਖ ਕੇ ਮੈਨੂੰ ਚੈੱਕ ਕਰਵਾਓ, ਠੀਕ ਹੈ। ਸੋ ਗੁੱਡ ਬਾਏ ਬੇਟਾ, ਹੋਪ ਕਰਦੀ ਹਾਂ ਕਿ ਮੈਂ 10th ਦੇ ਪੂਰੀ ਤਰ੍ਹਾਂ ਹੈਲਪ ਕਰ ਪਾਵਾਂਗੀ। ਨੋ ਡਾਊਟ ਮੈਨੂੰ 6th ਦੀ ਬਾਏ ਮੰਥਲੀ ਦੀ ਤਿਆਰੀ ਕਰਾਉਣ ਲਈ ਵੀ ਕਿਸੇ ਨੇ ਅੱਜ ਮੋਟੀਵੇਟ ਕੀਤਾ, ਤੋ ਮੈਂ ਉਹ ਵੀ ਜਲਦੀ ਲਵਾਂਗੀ। ਸੋ ਟੇਕ ਕੇਅਰ ਬੇਟਾ, ਗੁੱਡ ਬਾਏ।